कविता है तस्वीर। प्यारे वतन, मेरे मन उत्ते तेरी एक तस्वीर सदा ले अंकित होई, जो फुल खिड़िया छड़ के आया कदे नहीं वो मुरझाएगा, जो दीवे मैं जगदे छड़े सदा जगणगे, सजे बाजार नसदियाँ सड़कां रोशन तुप्पां ताज मरमरी हरे खेत ते लाल किला सबे ही ज्योंदे, एक खूंजे मेरे मित्रां दे हथ उदासे हिल रहे ने, एक खूंजे मेरे मित्रां दे हथ उदासे हिल रहे ने, जो परदेस जानते मैनू छड़न आए, होर अनेकां चेहरे चीज़ां थावां रंग टिमकने बनिया जिन्ना नाल मेरा मोह बद्दा। इस तस्वीर च मेरी मान दा डौर पौर मुरझाया चेहरा सब तो बद गूढ़ा है। प्यारे वतन, मेरे मन उत्ते तेरी एक तस्वीर सदा लई अंकित होई। आज साढ़े लिए बड़े सन्मान की गल है कि पंजाबी दे प्रसिद्ध कवि गुरचरण रामपुरी साढ़े शहर आए ने। गुरचरण रामपुरी जी तो नौ तो भला कड़ा पंजाबी होगा जोड़ा कि वाकफ नहीं होगा। रामपुरी जी टोरंटो जी आया रामबानी, बड़ी खुशी की गल है कि तुम वक्त कड़ के वैनकूवर तो साढ़े शहर आए हो। रामपुरी जी थोड़ा मुढ़ रामपुर तो ही मैं पता है, थोड़ा जन्म उत्थे होया। रामपुर का की यहोजा माहौल सी कि कविता ने थोनू कविता वाल खिंचया कि थोड़ा कहो जहा उत्थे दा? मैं समझदा हर थां काविक हो सकता है। रामपुर च अपनी अपनिया कुछ गल्लां ने, उहदा आला दुआला वो एक खूबसूरत वड्डी नहर सरहंद दे कंडे है जी, उत्थे एक बड़ा खूबसूरत बाग है जी, और उहदे नाल हर पिंड च खूबसूरती तां खिंडी पई हुंदी है, सिर्फ देखण वाली अख दी लोड़ है जी। और मैं समझदा भी रामपुर च कोई ऐसी अचंभे वाली नवी गल तो कोई नहीं होनी है, तो वह होरां पिंडां वर्गा, पर हर किसी नूं अपना पिंड सब तो वधिया लगदा हुंदा। जिस तरह खलील जबरान ने कहा, कहिंदा बहार तां हर थां आउंदी है पर जिस तरह लबनान च आउंदी है उस तरह उत्थे ही आउंदी। लबनान दा सी ना, पर मैं मेरे ख्याल तो भाव यह सीगा क्योंकि तुहाडे जिन्ने भी पंजाबी दे काफ़ी महत्वपूर्ण कवि तुहाडे रामपुर तो होए ने जी, सुरजीत रामपुरी जी और होर थोड़े बहुत अच्छे उच्चे उच्चे पद्धर के कवि, कि रामपुर दे बारे तो एक नज़म ही बड़ी खूबसूरत लिखी सी, तुहानू कुछ याद है तो कुछ? मैं एक नज़म रामपुर बारे तुहानू अर्ज करदा। हाँ जी, कि उत्थे दा माहौल भी बड़ा अच्छा, और मेरे ख्याल थोड़े जिन्ने भी उत्थे दे साहित प्रेमी ने काफी कविता च शौक रखा। हाँ, नज़म अर्ज करदा, नज़म है रामपुर जी। पिंड मेरे कविता जमदी है, महक मुस्कनी मिट्टी दा मोह मेहनत मुड़का, वाह रूप रंग कणकां ते कुड़ियां चहक चाननी अथरू बिच आकाश उतरिया, कंडियां दे लंगारां बिच वैणां दी चांदी, कंडियां दे लंगारां बिच वैणां दी चांदी, अग निग रोसे दी ठंडक बेदलील विश्वास अनेकां, अग निग रोसे दी ठंडक बेदलील विश्वास अनेकां, बेमिसाल ए पिंड तरत दे हर पिंड वर्गा, बेमिसाल ए पिंड तरत दे हर पिंड वर्गा, युगां रही उडीक इनू भी किसे कलम दी, परस अनेकां कलमां भी कद भुखां मरियां, मोह दी तृप्ति कदों होई है, इक नोक ते सारी सुंदरता कद सिमट सकी है। बहुत खूब रामपुरी, जिहड़ी तुहानू कविता दा लगाव होया जे तुसीं, मैं तो पहला शुरू किया तुहानू शायद उस पिंड दे आबो हवा च होया होवे, पर तुहानू कदी याद है तुसीं पहली कड़ी नज़म लिखी होवेगी? मैं बड़ा दिलचस्प सवाल है, जिथे तक मैनू चेता है, मेरा बड़ा प्यारा मित्र सुरजीत रामपुरी मैथों पहला लिखता सी, तो उन्हां नाल मेरा नेड़ मैनू कविता वल लैके आया, ये उन्हां दी मुहब्बत की देन है कि मैनू इस पासे
ਥੋੜਾ ਬਹੁਤ ਚੁਕਾ ਹੋਇਆ ਜੀ ਤੇ ਸ਼ੇਰ ਬਲ ਮਾੜਾ ਮੋਟਾ ਮੋਹ ਤਾਂ ਬਚਪਨ ਚ ਹਰੇਕ ਨੂੰ ਹੁੰਦਾ ਮੈਨੂੰ ਵੀ ਸੀ ਪਰ ਮੈਂ ਸਮਝਦਾ ਮਨੁੱਖ ਹਾਲਾਤ ਮਨੁੱਖ ਨੂੰ ਬਣਾਉਂਦੇ ਨੇ ਕੁਛ ਹੱਦ ਤੱਕ ਕਈ ਦਫ਼ਾ ਮਨੁੱਖ ਵੀ ਹਾਲਾਤ ਨੂੰ ਬਣਾਉਂਦਾ ਪਰ ਬੜੀ ਵਾਰੀ ਜ਼ਿੰਦਗੀ ਦੇ ਸ਼ੁਰੂ ਚ ਜ਼ਿੰਦਗੀ ਦੇ ਆਰੰਭ ਚ ਕੁਛ ਲੋਕਾਂ ਦੇ ਨੇੜ ਕੁਛ ਆਲੇ ਦੁਆਲੇ ਦਾ ਨੇੜ ਕਈ ਵਾਰੀ ਤੁਹਾਨੂੰ ਕਿਸੇ ਰਾਹ ਪਾ ਦਿੰਦਾ ਇਸੇ ਤਰ੍ਹਾਂ ਉਸ ਮਿੱਤਰ ਦੀ ਨੇੜਤਾ ਜਿਹੜੀ ਸੀ ਮੈਂ ਉਹਨਾਂ ਨੂੰ ਦੇਖ ਕੇ ਕੁਛ ਲਿਖਣਾ ਸ਼ੁਰੂ ਕੀਤਾ ਕੁਛ ਜੋ ਲਿਖਣਾ ਸ਼ਾਮ ਨੂੰ ਜਾ ਕੇ ਉਸਨੂੰ ਸੁਣਾਉਣਾ ਉਸ ਨੇ ਮੇਰੀ ਊਲ ਜਲੂਲ ਸ਼ਾਇਰੀ ਦੀ ਬਹੁਤ ਦਾਤ ਦੇਣੀ ਮੈਂ ਸਮਝਦਾ ਵੀ ਉਸ ਦਾਤ ਦੀ ਮੈਨੂੰ ਜਿਹੜਾ ਜੋਤ ਸ਼ਾਹ ਮੈਨੂੰ ਉਸ ਦਾਤ ਤੋਂ ਮਿਲਿਆ ਉਸ ਨੇ ਮੈਨੂੰ ਇਸ ਪਾਸੇ ਤੋਰਿਆ ਅਤੇ ਉਸ ਤੋਂ ਬਾਅਦ ਇਹ ਮੈਂ ਸਮਝਦਾ ਵੀ ਇਸੇ ਤਰ੍ਹਾਂ ਸਾਨੂੰ ਇਹ ਜਾਗ ਲੱਗਣ ਵਾਲੀ ਗੱਲ ਹੈ ਜਿਸ ਤਰ੍ਹਾਂ ਅਸੀਂ ਦੋ ਸ਼ਾਇਰ ਇਕੱਠੇ ਉੱਥੇ ਲਿਖਦੇ ਸੀ ਅਤੇ ਫਿਰ ਕੁਛ ਹੋਰ ਮਿੱਤਰ ਮਿਲੇ ਅਤੇ ਉਸ ਪਿੰਡ 'ਚ ਇਸ ਵੇਲੇ ਕੋਈ ਲਗਭਗ ਮੇਰਾ ਖਿਆਲ ਹੈ 12-14 ਲੋਕ ਇੱਕ ਦੂਜੇ ਨੂੰ ਦੇਖ ਕੇ ਜਾਂ ਉੱਥੇ ਪੰਜਾਬੀ ਲਿਖਾਰੀ ਸਭਾ ਰਾਮਪੁਰ ਹੋਣ ਨਾਲ ਉਹ ਸਾਂਝ ਹੋਣ ਨਾਲ ਉੱਥੇ ਨੇੜ ਹੋਣ ਨਾਲ ਇੱਕ ਵਾਯੂਮੰਡਲ ਐਸਾ ਮਾਹੌਲ ਬਣ ਗਿਆ ਕਿ ਲੋਕ ਲਿਖਣ ਵਾਲੇ ਪਾਸੇ ਤੁਰ ਪਏ ਦੂਸਰਾ ਪਾਰਟੀ ਵੀ ਚਾਹੀਦੀ ਹੈ ਬੰਦਾ ਚਾਹੀਦਾ ਤੁਸੀਂ ਆਪਣੇ ਆਪ ਨਾਲ ਇਸ਼ਕ ਕਰੋ ਤਾਂ ਨਜ਼ਮ ਲਿਖਣ ਜੋਗੀ ਗੱਲ ਨਹੀਂ ਬਣਦੀ ਸਹੀ ਗੱਲ ਤਾਂ ਮੈਂ ਕਿਹਾ ਵੀ ਮੇਰੀ ਤਾਂ ਕੋਈ ਇਹੋ ਜਿਹੀ ਗੱਲ ਹੈ ਨਹੀਂ ਅਜੇ ਤਾਂ ਮੈਂ ਇੱਕ ਆਪਣੀ ਮਹਿਬੂਬ ਕਲਪ ਲਈ ਮੈਂ ਆਪਣੀ ਕਿਤੇ ਕਿਤਾਬ ਜ਼ਿਕਰ ਵੀ ਕੀਤਾ ਮੈਂ ਉਸ ਕਲਪਤ ਮਹਿਬੂਬ ਨੂੰ ਸੋਚ ਕੇ ਉਹਦੇ ਨਾਲ ਹੀ ਵਿਛੋੜਾ ਸੋਚ ਲਿਆ ਅਤੇ ਸ਼ਾਮ ਨੂੰ ਨਜ਼ਮ ਲਿਖ ਕੇ ਸੁਰਜੀਤ ਤੋਂ ਦਾਦ ਲੈ ਲਈ ਅਤੇ ਉਸ ਨਜ਼ਮ ਦੇ ਪਹਿਲੇ ਬੋਲ ਸੀ ਪ੍ਰੀਤਮ ਤੂੰ ਕਿੰਨੀ ਪਿਆਰੀ ਹੈ ਜੋ ਹੁੰਦਾ ਚੰਨ ਚਕੋਰ ਨੂੰ ਹੈ ਜੋ ਹੁੰਦਾ ਕਾਲਾ ਬੱਦਲ ਮੋਰ ਨੂੰ ਹੈ ਇਸ ਕਿਸਮ ਦੀ ਬੜੀ ਰਸਮੀ ਕਿਸਮ ਦੀਆਂ ਤਸ਼ਬੀਹਾਂ ਵਰਤ ਕੇ ਜਿਸ ਲਈ ਤੁਸੀਂ ਨਜ਼ਮ ਲਿਖੀ ਸਾਡੀ ਉਸ ਲਈ ਉਮਰ ਕਿੰਨੀ ਕੁ ਉਮਰ ਹੈ ਮੇਰੀ ਉਮਰ ਉਸ ਵੇਲੇ ਕੋਈ 17 ਸਾਲ ਦੀ ਸੀ ਜਿਸ ਪੜ੍ਹਨ ਤੋਂ ਬਾਅਦ ਦੀ ਗੱਲ ਹਾਂ ਇਹ ਹਾਂ ਉਹਨਾਂ ਦਿਨਾਂ ਦੀ ਗੱਲ ਵੱਲ ਤੁਸੀਂ ਮੈਟ੍ਰਿਕ ਕਰ ਚੁੱਕੇ ਸੀ ਜਿਸ ਪੜ੍ਹਨ ਦਾ ਨਿਗਮਾ ਪਾਇਆ ਕਈ ਵੀਰ ਸਾਡੇ ਨਹੀਂ ਜਾਣਦੇ ਜਿਸ ਪੜ੍ਹਨ ਤੋਂ ਤੁਹਾਡੀ ਮੇਰੀ ਸਾਂਝ ਹੈ ਔਰ ਇਹੀ ਸੁਰਜੀਤ ਨਾਲ ਵੀ ਸਾਂਝ ਹੈ ਤੁਹਾਡੀ ਕਿ ਸੁਰਜੀਤ ਵੀ ਉਸੇ ਸਕੂਲ ਤੋਂ ਪੜ੍ਹਿਆ ਮੈਂ ਵੀ ਉਸੇ ਸਕੂਲ ਤੋਂ ਪੜ੍ਹਿਆ ਪਰ ਤੁਸੀਂ ਹੋਰ ਵੀ ਕੁਝ ਸ਼ਾਇਰ ਉਸ ਸਕੂਲ ਤੋਂ ਪੜ੍ਹੇ ਹੋਣਗੇ ਜੀ ਹਾਂ ਪਰ ਤੁਸੀਂ ਮੇਰੇ ਜਨਮ ਤੋਂ ਸਾਲ ਕੁ ਪਹਿਲਾਂ ਉੱਥੋਂ ਮੈਟ੍ਰਿਕ ਕਰ ਚੁੱਕੇ ਸੀ ਮੇਰੇ ਚਲੋ ਐਨੀਵੇ ਬੜੀ ਖੁਸ਼ੀ ਰਾਮਪੁਰ ਸਾਹਿਬ ਜਿਹੜੀ ਤੁਹਾਡੀ ਪਹਿਲੀਆਂ ਨਜ਼ਮਾਂ ਤੁਸੀਂ ਲਿਖੀਆਂ ਨੇ ਅਰਲੀ ਜਿਸਲੇ ਤੁਸੀਂ ਅਰਲੀ ਫਿਫਟੀਜ਼ ਅਤੇ 48-47 ਤੋਂ ਲਗਭਗ ਉਹਨਾਂ ਥੋੜ੍ਹਾ ਥੋੜ੍ਹਾ ਤੁਹਾਡੀਆਂ ਨਾ ਅਗਾਂਹ ਵਧੂ ਬੜੇ ਸੁਪਨੇ ਸਾਜ ਦੀਆਂ ਨਜ਼ਮਾਂ ਸੀ ਮਤਲਬ ਤੁਸੀਂ ਮੇਰਾ ਭਾਵ ਸਮਝ ਗਏ ਹਾਂ ਮੈਂ ਤੁਹਾਡੀ ਗੱਲ ਬਿਲਕੁਲ ਸਮਝਦਾ ਉਸ ਉਹਨਾਂ ਦਿਨਾਂ 'ਚ ਮੇਰੀ ਨਜ਼ਮ ਦਾ ਆਰੰਭ ਪਹਿਲਾਂ ਇੱਕ ਐਸੇ ਮਾਹੌਲ ਤੋਂ ਹੋਇਆ ਜਿਸ ਜਦੋਂ ਹਿੰਦੁਸਤਾਨ ਅਜੇ ਆਜ਼ਾਦ ਨਹੀਂ ਸੀ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਦੀ ਤੜਪ ਔਰ ਲੋਕਾਂ 'ਚ ਉਤਸ਼ਾਹ ਬੜਾ ਸੀ ਜੀ ਔਰ ਇਸ ਕਿਸਮ ਦੀਆਂ ਲਹਿਰਾਂ ਚੱਲ ਰਹੀਆਂ ਸੀ ਜਿਹੜੀਆਂ ਕੌਮੀ ਲਹਿਰਾਂ ਦਾ ਉਭਾਰ ਉਦੋਂ ਜੋਬਨ 'ਤੇ ਸੀ ਜਿਹਦੇ 'ਚ ਜਹਾਜ਼ੀਆਂ ਦੀ ਬਗਾਵਤ ਹੋਈ ਔਰ ਹੋਰ ਲਹਿਰਾਂ 1942 ਦੀ ਲਹਿਰ ਤੋਂ ਬਾਅਦ ਜਿੰਨੀਆਂ ਵੀ ਲਹਿਰਾਂ ਚੱਲੀਆਂ ਹਿੰਦੁਸਤਾਨ 'ਚ ਔਰ ਉਸ ਵੇਲੇ ਅੰਗਰੇਜ਼ ਵਿਰੋਧੀ ਲਹਿਰ ਐਨ ਆਪਣੇ ਪੂਰੇ ਜੋਬਨ 'ਤੇ ਸੀ ਉਸ ਵੇਲੇ ਹਿੰਦੁਸਤਾਨ ਦੀ ਵੰਡ ਦੀਆਂ ਗੱਲਾਂ ਵੀ ਹੁੰਦੀਆਂ ਸੀ ਇਸ ਕਰਕੇ ਉਸ ਵੰਡ ਦੀ ਇੱਕ ਚੀਜ਼ ਵੀ ਸੀ ਉਸ ਦੇ ਕੁਛ ਇਸ ਕਿਸਮ ਦੇ ਨਤੀਜੇ ਵੀ ਨਿਕਲੇ ਜਿਹੜੇ ਸਾਨੂੰ ਸਾਰੀ ਉਮਰ ਔਰ ਪਤਾ ਨਹੀਂ ਕਿੰਨੀਆਂ ਸਦੀਆਂ ਤੱਕ ਉਹ ਭੁਗਤਣੇ ਪੈਣ ਅਤੇ ਉਸ ਉਹਨਾਂ ਪ੍ਰਭਾਵਾਂ ਥੱਲੇ ਮੈਂ ਨਜ਼ਮ ਲਿਖਣੀ ਸ਼ੁਰੂ ਕੀਤੀ ਸਭ ਤੋਂ ਪਹਿਲੀ ਨਜ਼ਮ ਮੈਨੂੰ ਯਾਦ ਹੈ ਇੱਕ ਪੋਲੀਟੀਕਲ ਨਜ਼ਮ ਜਿਹੜੀ ਮੈਂ ਸਟੇਜ 'ਤੇ ਪੜ੍ਹੀ ਉਹ ਬਾਬਾ ਖੜਕ ਸਿੰਘ ਦੀ ਪ੍ਰਧਾਨਗੀ ਥੱਲੇ ਇੱਕ ਇਲੈਕਸ਼ਨ ਮੀਟਿੰਗ 'ਚ ਕੋਈ ਨਜ਼ਮ ਸੀ ਉਸ ਵੀ ਮੇਰੀ ਇਹ ਠੀਕ ਹੈ ਇੱਕ ਰੋਮਾਂਸਵਾਦ ਦੀ ਤਸਵੀਰ ਸੀ ਹਿੰਦੁਸਤਾਨ ਦੀ ਜਿਹਦੇ 'ਚ ਹਿੰਦੁਸਤਾਨ ਆਜ਼ਾਦ ਹੋਊਗਾ ਸਾਰਾ ਸੁਰਗ ਹੋਊਗਾ ਔਰ ਇਹ ਹੋਊਗਾ ਉਹ ਹੋਊਗਾ ਉਹ ਤੁਹਾਡੀ ਗੱਲ ਸਹੀ ਹੈ ਕਿ ਬੰਦਾ ਪਹਿਲਾਂ ਇੱਕ ਸੁਪਨੇ ਲੈਂਦਾ ਅਤੇ ਉਹ ਸੁਪਨਾ ਕਈ ਵਾਰੀ ਇਹ ਹੁੰਦਾ ਕਿ ਉਹ ਸੱਚ ਪਤਾ ਨਹੀਂ ਕਦ ਹੋਣਾ ਲੇਕਿਨ ਉਹ ਸੁਪਨੇ ਨੇ ਜਿਹੜੇ ਉਹ ਕਈ ਵਾਰੀ ਉਸ ਸੱਚ ਦੀ ਬੁਨਿਆਦ ਬਣਦੇ ਨੇ ਜਿਹੜੀ ਜਿਸ ਪਾਸੇ ਨੂੰ ਗੱਲ ਤੁਰਦੀ ਹੈ ਅੱਗੇ ਜਾ ਕੇ ਅਤੇ ਉਹ ਕਈ ਵਾਰੀ ਹੁਣ ਕਈ ਸੱਜਣ ਕਈ ਮਿੱਤਰ ਜਿਹੜੇ ਨੇ ਆਲੋਚਕ ਉਹ ਕਹਿੰਦੇ ਨੇ ਕਿ ਜੀ ਤੁਸੀਂ ਉਦੋਂ ਉਹ ਜਿਹੜੀ ਸੁਪਨੇ ਵਾਲੀਆਂ ਨਜ਼ਮਾਂ ਸੀ ਅਤੇ ਉਹ ਤੁਹਾਡਾ ਹੁਣ ਉਸ ਤਰ੍ਹਾਂ ਕਿਉਂ ਨਹੀਂ ਲਿਖਦੇ ਮਤਲਬ ਤੁਸੀਂ ਉਸ ਤਰ੍ਹਾਂ ਕਿਉਂ ਨਹੀਂ ਲਿਖਦੇ ਕਿ ਜੀ ਉਹ ਤੁਸੀਂ ਉਦੋਂ ਕਹਿੰਦੇ ਸੀ ਜੀ ਆਹ ਸਵੇਰਾ ਆ ਰਿਹਾ ਆ ਰਿਹਾ ਉਹ ਸਵੇਰਾ ਕਿੱਥੇ ਗਿਆ ਤੁਹਾਡੀ ਨਜ਼ਮ 'ਚੋਂ ਕਿਉਂ ਗਾਇਬ ਹੋ ਗਿਆ
मैं समझदा भी इंसान शुरू जिहड़ा हुंदा आरंभ किसी लहर का भी होवे इस तरह किसी कला का होवे सुपने लैंदा वह चाहे मुहब्बत का होवे जिंदगी बंदा सुपना लैंदा तो उस तो बाद किसी प्राप्ति वल सच वल तुरदा तो वो समा सी जदों मैनू यूं लगता सी आज़ादी आने तो बाद हालांकि सुपना बहुत हद तक खेरू खेरू हो गया देश की वंड हो गई लखां लोग बेघर हो गए इस गल ने भी कुछ नज़मां लिखाइया तो यह सुपना भी टुटिया कि आज़ादी आने नाल सब कुछ रातों रात सुर्ग बन जाना बल्कि वह कई थां ते बेअंत लखां लोगों लई नरक बन गया तो उस चीज़ चो कुछ नज़मां पैदा हुई उस तो बाद सुपना टुटिया भी आज़ादी आई नूं कई साल हो गए आज़ादी कुछ नहीं बनिया बल्कि यह हैगा भी ये ठीक है भी कुछ कुछ बंदे ताकत च आ गए पर आम लोगों की पद्धत जिंदगी उन्होंने उस कोई फर्क नहीं पिया वो सुपना टुटन कुछ नज़मां पैदा हुई महबूब नेता कैद तो बहर आया जी जी तो मैं उदो अपना कुछ इस किस्म की नज़म लिखी जी ते लगता है बी मैं पहला बंदी सुनाऊंगा उसनू सारी नज़म नहीं पढ़ूंगा कि साढ़े बुल्लां ते मुस्काना नचियां हंजू मुक्के चाह मिलनी दे हरे हरे ना मूलों रात उके तो मैनू किसी ने हुण नज़म मेरी नवी किताब जदों छपी मैं सारी संग्रह कीतियां पुरानियां किताबां चो नज़मा तो कि सज्जन ने कहा सानू तो कितने तेरी यह चानण नहीं आया दींदा है ये कितों हौके कितों मुक्के ने हंजू कितों मुक्के ने लोग तो अजे तक उस हालात च फिर रहे ने पर मैं उस वीर नू ए क्या भी ए एक तारीखी हालात दे विच ना लिखी हुई नज़म है कि उस समय असी और मेरी नज़म दा दौर और बहुत सारे होर शायरां दा भी एक दौर ऐसा सी जदों लोग ये समझदे सी भी सवेरा बड़ा नेड़े आया होया ए उस सवेरे दियां नज़मां सानू इउं लगदा सी ऐ खूंजे पासे खूंजा लंघ जो है मोड़ कट के सवेरा पहुंचया पिया पर उस तो बड़ी निराशा हुई कि किन्ने साल हो गए कुछ नहीं तो वो सवेरा और लोगों की कोई आशा पूरी नहीं हुई कि उदों ही है कि जब थानू किसे तुसी एक नज़म पढ़ी सी जे एक लाइन सी इत्तेहाद है मजदूर दा हाँ मैं उदों दी गल है कि मैं एक मैं और प्रगतिवादी रोमांसवाद दे दिन ने उदों दी गल हुई भी अपने एक किसी मीटिंग साड़ी असी पीडब्ल्यू दी एक मीटिंग च गए तो उत्थे मैं पढ़ी हो रहा मजबूत इतिहाद है मजदूर का एक सज्जन कह लग्या भी कित्थे हो रहा इतिहाद मैं फैक्ट्री च बैठे सी एक मीटिंग करते सी वो कहना तू इतिहाद इत्थे तो साढ़े आह हड़ताल हुई हुई है तो अद्धे मजदूर हड़ताल तोड़न नूं फिरदे ने तू इतिहाद दियां गल्लां करी जांदा वो मैनू क्योंकि नशा सी हालांकि वह बंदे की गल सच्ची सी मैं उन्हूं यह कह के नहीं मैं समझदा भी ओहदा सच सी मेरा सुपना सी भी इतिहाद होवे लेकिन ओह सुपने नूं मैं इह समझी जांदा सी भी होया पिया पर वो इन्ने इन्ने पर वो है नहीं आज तक भी पूरा वो आज तक भी सुपना उस पासे नूं गलत कुछ तुरी है पर लेकिन वो सुपना इन्ना नहीं है भी कोई इतिहाद होया पिया रामपुर साहब एक तुसी अपने कंचनी दे मुख बंद च लिखदे हो एक्सपीरियंस जेड़ा कि तुसी अपनी वोटी नूं पेकियां तो लैण जा जाना सी पर तुहाडा होर जेड़े साडे साथी सीगे गार्गी साहब ते होर कई किसी कवि दरबार च गए तुसी उधर चले गए उधर थोड़ा वो गल ए सी भी मैं मेरी शादी होई नूं कोई साल खोया सी ते उन्हों वो अमन लहर दे दिन सी बड़ी अमन लहर बहुत जोरों ते सी ते सारे संसार दे अमन लई जिवें बाकी दे लोग संघर्ष कर रहे सी या लहर चला रहे सी ते पंजाब चो बड़ी उभारते सी लहर तो उत्थे एक कानफ्रेंस हुई जलंधर पीस कानफ्रेंस ते ये आम तौर ते हुंदा तुसी जानदे हो कि जेड़े तुहाडे संबंधी ने तुहाडे वो तुहानू हालांकि बड़ी मुहब्बत करते हैं पर तुहाडे शौक नू जो कुछ तुसी करते हो उन्हां च उन्हां नू कोई लाभ नज़र नहीं आउंदा वो चाहे पत्नी होवे चाहे माँ बाप होण ते वो मतलब यूं लगती है उन्हां नू भी ये तो एवें खराब ही कर रहा बेड़ा जी है जी तो वो अपना उन्होंने कहा जी ये कि तू वक्त जाया करदा मैं जी अपना उन्हां तों भुलेखा उन्हां नू कोई लारा ला के ना
कि मैं उन्होंने लैन जा रहा मैं अपना कॉन्फ्रेंस जा वड़िया तो उत्थे जाके देखिया भी वो अपनी नज़म पढ़ी अपनी भुख पूरी की तो उदू बाद मैं वापस आया कर दे डीक दे तो काफ़ी काफ़ी उधर गड़बड़ हुई। रामवीर साहब तुम मुल्क तो मेरे ख्याल 1962-63 च मैं 64 च 12 वैनकूवर आया और जिसले तुसी वैनकूवर आए मेरे ख्याल उन्होंने दिनों 1963-64 वैनकूवर की कैनेडा भर में भी कोई पंजाबी दे इहो जिहे पंजाबी जुबान लई इहो जिहे उपराले बहुत घट ही होणगे की तुसी उस समय थोड़ा थोड़ा चानना पा सकते हो। उस समय हालात ये सीगे कि लोग अपनी रोजी कमाउण जी इत्थे आउंदे सी जिवें मेरी एक नज़म जिहड़ी मैं पहली नज़म इत्थे आके लिखी बल्कि राह च दिल्ली तो इत्थे तक आउंदियां लिखी वैनकूवर तक मेरी वो नज़म है दिल्ली तो वैनकूवर तीकर उहदे च मतलब वो काफ़ी लंबी नज़म है उहदे च मैं अपने सारे उसका जिक्र करदा अपने सफ़र का और अपने उस वेले दी हालात का वतन वतन तो दूर जाण दे उदरेवें दा अपने प्यारियां तो दूर होण दे गम दा ते नाल दी नाल मेरे अपने भविख दे जिहड़े मेरे सुपने सी जिन्हां दा मैनू बड़ा पता नहीं सी वी उह पूरे होणगे नहीं होणगे उहदे च मतलब इस तरह की गल सी भी मैं करदा करदा ऐसे थां आउणा जिहदे च मैनू मेरे भविख च आस भी है भविख च मतलब बेभरोसगी भी है जी जी मतलब उहदे च मैं एक शायद जे मैनू लभ सके उह ते उह नज़म दा अखीर इस तरह आउंदा है भी मैं सारे अपने हिंदुस्तान के उत्ते लंघदा मैं जापान वल ची आया सी ते हिंदुस्तान के हर खिते ते जिथे लंघदा मैं जदों जमुना आउंदी है गंगा आउंदी है उस तो बाद समुंदर आउंदा है वो सारे कासे नूं मैं बयान करदा करदा मतलब इस तरह वो अपना मोह जताउणा इस अपनी धरती नाल ते फिर मैनू लग्या भी इहदे च आ के बर्मा च आ के मैं देखिया भी वो लोग साडे हिंदुस्तानी जिहड़े ने कढे जा रहे ने ते किवें ओह लोग बुद्ध बुद्ध नूं ओह लोग पूजदे ने यानी बर्मा बुद्ध नूं पूजदा जिस धरती ने बुद्ध जन्म दित्ता ओहदे बंदे कढे जा रहे ने मतलब ए जिंदगी दा इक ऐसी हकीकत है जिहड़ी बड़ी कौड़ी है तो ओहदे च मैं आखिर च सिर्फ तुहानूं इक दो बंद सुणाउणा कि जाम खणक के सौ चुके सन जाग रिहा मैं नींद मेरे नैणा तो रुसी नींद मेरे नैणा तो रुसी सजनी गंगा कणकां दिल्ली चेते आईयां नेरे बिच फिर नेरे बिच कुछ दीवे जगदे फिर हौली हौली बुझ जांदे पुष्पक ने इक लई तुड़तुड़ी जाग पिया मैं रोशनियां दा इक जंगल धरती ते उगया मंजिल अपड़ी हुण धरती दे दूजे पासे पहुंच गया हाँ ਧੁੰਦ ਦੇ ਪਰਦੇ ਓਹਲੇ ਹੈ ਸੂਰਜ ਮੁਸਕਾਉਂਦਾ ਧੁੰਦ ਦੇ ਪਰਦੇ ਓਹਲੇ ਹੈ ਸੂਰਜ ਮੁਸਕਾਉਂਦਾ ਜਿਸ ਦੀ ਤਪਸ ਚ ਰੋਟੀ ਸੇਕਣ ਮੈਂ ਆਇਆ। ਬਹੁਤ ਖੂਬ ਰਾਮਵੀਰ ਸਾਹਿਬ ਤੁਸੀਂ ਕਈ ਕਿਤਾਬਾਂ ਲਿਖੀਆਂ ਨੇ ਪਿਛਲੇ ਕਈ ਸਾਲਾਂ 'ਚ ਤੁਸੀਂ ਪਹਿਲਾਂ ਆਪਣੇ ਕਿਤਾਬਾਂ ਦਾ ਤੁਸੀਂ ਬਾਰੇ ਦੱਸ ਸਕਦੇ ਹੋ? ਮੇਰੀ ਪਹਿਲੀ ਕਿਤਾਬ 1953 'ਚ ਛਪੀ ਸੀ ਜਿਹਦਾ ਨਾਂ ਸੀ ਕਣਕਾਂ ਦੀ ਖੁਸ਼ਬੋ ਜੀ ਤੇ ਉਹਦੇ 'ਚ ਅਮਨ ਲਹਿਰ 'ਚੋਂ ਨਿਕਲੇ ਹੋਏ ਗੀਤ ਮੁਹੱਬਤ ਦੇ ਉਦਰੇਵੇਂ 'ਚੋਂ ਨਿਕਲੀਆਂ ਹੋਈਆਂ ਨਜ਼ਮਾਂ ਔਰ ਹੋਰ ਇਸ ਕਿਸਮ ਦੀਆਂ ਕੁਛ ਮੇਰੇ ਪ੍ਰਗਤੀਵਾਦੀ ਰੋਮਾਂਸਵਾਦ ਦੇ ਦਿਨਾਂ ਦੀਆਂ ਨਜ਼ਮਾਂ ਸੀ ਅਤੇ ਉਸ ਤੋਂ ਬਾਅਦ ਮੇਰੀ ਦੂਜੀ ਕਿਤਾਬ ਜਿਹੜੀ ਹੈ ਕੌਲ ਕਰਾਰ ਸੀ ਜਿਹਦੇ 'ਚ ਮੇਰੀਆਂ ਗਜ਼ਲਾਂ ਸੀ ਨਜ਼ਮਾਂ ਸੀ ਔਰ ਇਸੇ ਤਰ੍ਹਾਂ ਬਾਕੀ ਵੀ ਸੰਸਾਰ ਅਮਨ ਲਹਿਰ ਨਾਲ ਸੰਸਾਰ ਦੀ ਆਜ਼ਾਦੀ ਦੀਆਂ ਲਹਿਰਾਂ ਨਾਲ ਸੰਬੰਧਿਤ ਨਜ਼ਮਾਂ ਸੀ ਤੇ ਮੁਹੱਬਤ ਦੀਆਂ ਨਜ਼ਮਾਂ ਤਾਂ ਹੈ ਹੀ ਸੀ ਮੁਹੱਬਤ ਤੋਂ ਬਿਨਾਂ ਤਾਂ ਜ਼ਿੰਦਗੀ ਪੂਰੀ ਨਹੀਂ ਹੁੰਦੀ ਉਹ ਨਜ਼ਮਾਂ ਸੀ ਉਹ ਵੀ ਕਿਸੇ ਕਲਪਤ ਮਹਿਬੂਬਾ ਦੀਆਂ ਸੀ ਨਹੀਂ ਉਸ ਤੋਂ ਬਾਅਦ ਅਸਲੀ ਮਹਿਬੂਬਾ ਦੀਆਂ ਵੀ ਕੁਛ ਹੋਣਗੀਆਂ ਤੇ ਮੈਂ ਸਮਝਦਾ ਬਈ ਵਕਤ ਆਉਂਦਾ ਬੰਦਾ ਕਲਪਨਾ ਤੋਂ ਸੱਚ ਦੇ ਨੇੜੇ ਇਹ ਹੋ ਸਕਦਾ ਵੀ ਤੁਹਾਡੇ ਜਿੰਨਾ ਨਾ ਪਹੁੰਚ ਸਕੇ ਬੰਦਾ ਥੋੜ੍ਹਾ ਪਤਾ ਹੋ ਜਾਵੇ ਹਰੇਕ ਦੀ ਆਪਣੀ ਆਪਣੀ ਮੰਜ਼ਿਲ ਆ ਰਹੀ ਆਪਣੀ ਆਪਣੀ ਪਹੁੰਚ ਹੈ ਤੇ ਬਾਕੀ ਇਹ ਹੈਗੀ ਵੀ ਮੇਰੀ ਤੀਸਰੀ ਕਿਤਾਬ ਸੀ ਕਿਰਨਾਂ ਦਾ ਆਲਣਾ ਇਹਦੇ 'ਚ ਮੈਂ ਨਵਾਂ ਤਜਰਬਾ ਕੀਤਾ ਵੀ ਆਜ਼ਾਦ ਨਜ਼ਮਾਂ ਜਿਨ੍ਹਾਂ 'ਚ ਲੈ ਕਾਇਮ ਹੈ ਔਰ ਜਿਨ੍ਹਾਂ 'ਚ ਨਜ਼ਮ 'ਚ ਕਹਾਣੀ ਦਾ ਅੰਸ਼ ਵੀ ਕਾਫ਼ੀ ਭਾਵੇ ਖੁੱਲ੍ਹੀ ਕਵਿਤਾ ਜਿਹਨੂੰ ਕਹਿੰਦੇ ਆ ਲੇਕਿਨ ਖੁੱਲ੍ਹੀ ਕਵਿਤਾ ਦੋ ਤਰ੍ਹਾਂ ਦੀ ਇੱਕ ਖੁੱਲ੍ਹੀ ਹੈ ਜਿਹਦੇ 'ਚ ਕੋਈ ਲੈ ਨਹੀਂ ਪਰ ਮੈਂ ਆਪਣੀਆਂ ਜਿੰਨੀਆਂ ਨਜ਼ਮਾਂ ਲਿਖੀਆਂ ਨੇ ਹੁਣ ਤੱਕ ਜਿੰਨੀਆਂ ਆਜ਼ਾਦ ਨਜ਼ਮਾਂ ਨੇ ਉਹਨਾਂ ਨਜ਼ਮਾਂ 'ਚ ਮੈਂ ਲੈ ਨੂੰ ਲੈ ਦੀ ਖੂਬਸੂਰਤੀ ਦੇ ਹੋਣ ਨੂੰ ਬਹੁਤ ਜ਼ਰੂਰੀ ਸਮਝਦਾ ਔਰ ਉਹ ਬਹੁਤ ਲਾਭਬੰਦੀ ਹੈ ਔਰ ਉਹਦੀ ਉਹਦੀ ਲਾਭਬੰਦੀ ਤੋਂ ਮੇਰਾ ਮਤਲਬ ਕਲਾ ਦੇ ਪੱਖੋਂ ਅਤੇ ਉਹ ਇਹ ਦੂਸਰੀ ਗੱਲ ਹੈ ਕਿ ਤੁਹਾਨੂੰ ਗੱਲ ਕਹਿਣ ਦੀ ਆਜ਼ਾਦੀ ਦਿੰਦੀ ਹੈ ਪਰ ਨਾਲ ਦੀ ਨਾਲ ਤੁਹਾਨੂੰ
ਜਿਹੜੀ ਰਦੀਫ ਕਾਫੀ ਦੀ ਕੈਦ ਹੈ ਨਾ ਉਸ ਦੇ ਜ਼ੁਲਮ ਤੋਂ ਬਚਾਉਂਦੀ ਹੈ ਅਤੇ ਇਹ ਕੰਪਰੋਮਾਈਜ਼ ਹੈ ਮਤਲਬ ਗੱਲ ਕਹਿ ਸਕਣ ਦੀ ਆਜ਼ਾਦੀ ਦਾ ਔਰ ਤੁਸੀਂ ਲਾਏ ਨੂੰ ਕਾਇਮ ਰੱਖਣ ਦਾ ਤੁਸੀਂ ਮੈਂ 73 'ਚ ਲਿਖੀ ਸੀ ਅੰਨੀ ਗਲੀ ਹਾਂ ਉਸ ਤੋਂ ਬਾਅਦ ਮੇਰੀ ਕਿਤਾਬ ਆਈ ਅੰਨੀ ਗਲੀ ਅਤੇ ਅੰਨੀ ਗਲੀ ਮੇਰੀ ਇੱਥੋਂ ਆਉਣ ਇੱਥੇ ਕੈਨੇਡਾ 'ਚ ਆਉਣ ਤੋਂ ਬਾਅਦ ਦੀਆਂ ਨਜ਼ਮਾਂ ਉਹਦੇ 'ਚ ਸ਼ਾਮਿਲ ਨੇ ਕਾਫੀ ਪਾਪੂਲਰ ਅਤੇ ਉਹਦੇ 'ਚ ਖੈਰ ਉਹ ਮਿਹਰਬਾਨੀ ਹੈ ਪਾਠਕਾਂ ਦੀ ਤੁਹਾਡੇ ਵਰਗੇ ਮਿੱਤਰਾਂ ਦੀ ਕਿ ਉਸ 'ਚ ਮੈਂ ਆਪਣੇ ਵਤਨ ਤੋਂ ਦੂਰ ਹੋਣ ਦੀ ਪੀੜ ਦਾ ਅਹਿਸਾਸ ਹੈ ਜਿਹੜਾ ਉਹਦੇ 'ਚ ਉਹ ਕੁਛ ਨਜ਼ਮਾਂ ਦਿੱਤੀਆਂ ਨੇ ਜਿਵੇਂ ਹੁਣ ਇੱਕ ਤਸਵੀਰ ਨਜ਼ਮ ਤੁਹਾਨੂੰ ਸੁਣਾਈ ਸੀ ਇਸ ਤਰ੍ਹਾਂ ਦਿੱਲੀ ਤੋਂ ਵੈਨਕੂਵਰ ਤੀਕਰ ਜਾਂ ਆਥਣ ਦੀ ਪੈੜ ਇੱਕ ਨਜ਼ਮ ਹੈ ਅਤੇ ਇਸ ਤਰ੍ਹਾਂ ਹੋਰ ਨਜ਼ਮਾਂ ਵੀ ਉਸ ਉਦਰੇਵੇਂ 'ਚੋਂ ਨਿਕਲੀਆਂ ਕੁਛ ਨਜ਼ਮਾਂ ਮੇਰੀਆਂ ਇੱਥੇ ਦੀ ਜ਼ਿੰਦਗੀ 'ਚੋਂ ਨਿਕਲੀਆਂ ਕਿ ਇੱਥੇ ਦੀ ਮਸ਼ੀਨੀ ਜ਼ਿੰਦਗੀ ਹੈ ਜਿਹੜੀ ਜਿਵੇਂ ਇੱਕ ਨਜ਼ਮ ਚੁੱਪ ਹੈ ਉਹ ਮੈਂ ਇੱਥੇ ਦੀ ਜ਼ਿੰਦਗੀ ਦੀ ਜਿਹੜੀ ਭੱਜ ਦੌੜ ਤੇਜ਼ੀ ਔਰ ਕਾਹਲੀ ਹੈ ਔਰ ਟੈਨਸ਼ਨ ਹੈ ਉਹਦੇ 'ਚੋਂ ਨਿਕਲੀ ਹੋਈ ਨਜ਼ਮ ਹੈ ਇੱਕ ਨਜ਼ਮ ਮੇਰੀ ਜਿਵੇਂ ਪਰਦੇਸੀ ਹੈ ਉਹ ਇੱਥੇ ਦੇ ਜਿਹੜੇ ਕੈਨੇਡੀਅਨ ਇੰਡੀਅਨਸ ਨੇ ਉਹਨਾਂ ਦੀ ਬੜੀ ਤਰਸਯੋਗ ਜਿਹੜੀ ਹਾਲਤ ਇੱਥੇ ਦੇ ਯਾਨੀ ਚਿੱਟੇ ਸਮਾਜ ਨੇ ਬਣਾਈ ਹੋਈ ਹੈ ਇਸ ਧਰਤੀ ਦੇ ਮਾਲਕ ਨੂੰ ਮਤਲਬ ਆਪਣੇ ਵਤਨ 'ਚ ਪਰਦੇਸੀ ਹੋਣ ਦਾ ਜਿਹੜਾ ਅਹਿਸਾਸ ਦਿੱਤਾ ਅਤੇ ਉਸ ਦੀ ਉਸ 'ਚੋਂ ਨਿਕਲੀ ਹੋਈ ਨਜ਼ਮ ਹੈ ਰਾਮਵੀਰ ਸਾਹਿਬ ਤੁਸੀਂ ਉਹ ਤੋਂ ਬਾਅਦ ਕੰਚਨੀ ਤੁਹਾਡੀ ਪੁਰਾਣੀਆਂ ਨਜ਼ਮਾਂ ਨੇ ਕੁਛ ਨਵੀਆਂ ਨੇ ਉਹ ਤੋਂ ਬਾਅਦ ਤੁਹਾਡੀ ਅੰਗਰੇਜ਼ੀ 'ਚ ਇੱਥੇ ਜਿਹੜੀ ਛਪੀ ਹੈ ਆਪਣੇ ਸਟੀਫਨ ਗਿੱਲ ਸਾਹਿਬ ਨੇ ਗ੍ਰੀਨ ਸਨੋਅ ਉਹਦੇ 'ਚ ਵੀ ਤੁਹਾਡੀ ਅੰਗਰੇਜ਼ੀ 'ਚ ਵੀ ਛਪੀਆਂ ਨੇ ਮੈਂ ਥੋੜ੍ਹੇ ਤਾਂ ਭੁੱਲ ਕਰਾਂ ਕਿ ਵਕਤ ਸਾਡਾ ਬਹੁਤ ਥੋੜ੍ਹਾ ਹੋ ਰਿਹਾ ਰਾਮਵੀਰ ਸਾਹਿਬ ਤੁਸੀਂ ਜਿੱਥੇ ਵੀ ਜਾਂਦੇ ਹੋ ਹਿੰਦੁਸਤਾਨ 'ਚ ਗਏ ਤੁਸੀਂ ਤੁਹਾਡੀ ਰਾਮਪੁਰੀ ਸਭਾ ਲਿਖਾਰੀ ਸਭਾ ਜਿਹੜੀ ਸੀ ਹਾਂਜੀ ਉਹ ਮੇਰੇ ਖਿਆਲ ਪਿੰਡਾਂ ਦੇ ਹਿਸਾਬ ਨਾਲ ਪਹਿਲੀ ਲਿਖਾਰੀ ਸਭਾ ਤੁਹਾਡੇ ਪਿੰਡ 'ਚ ਸੀ ਪਿੰਡ 'ਚ ਬਣੀ 1953 ਦੀ ਗੱਲ ਹੈ ਮੇਰੇ ਖਿਆਲ ਬਹੁਤ ਛੋਟਾ ਜਿਹਾ ਹਾਂਜੀ ਅਤੇ ਉਹ ਤੋਂ ਬਾਅਦ ਤੁਸੀਂ ਇੱਥੇ ਵੈਨਕੂਵਰ ਆਏ ਤੁਸੀਂ ਉੱਥੇ ਵੀ ਸੰਸਥਾਵਾਂ ਪੰਜਾਬੀ ਲਿਖਾਰੀ ਸਭਾ ਵੈਨਕੂਵਰ ਬਣੀ ਸੀ ਜੀ ਅਤੇ ਮੈਂ ਸਮਝਦਾ ਬਈ ਇਹ ਮੇਰਾ ਤਰਲਾ ਸੀ ਮੇਰੀ ਸ਼ਾਇਰੀ ਦੀ ਭੁੱਖ ਨੂੰ ਲੋਕਾਂ ਦੇ ਸਾਂ ਉਹਨਾਂ ਦੀ ਦੋਸਤੀ ਜਿਹੜੀ ਮੇਰੀ ਇੱਕੋ ਕਿਸਮ ਦੇ ਸ਼ੇਰ ਦਾ ਭੁੱਖ ਜਿਹੜਾ ਭੁੱਖਾ ਬੰਦਾ ਹੈ ਨਾ ਉਹ ਸ਼ੇਰ ਦੇ ਸ਼ਾਦਾਈ ਨੂੰ ਲੱਭਦਾ ਅਮਲੀ ਨੇ ਅਮਲੀ ਲੱਭਣਾ ਅਤੇ ਉਹ ਭੁੱਖ ਹੈ ਜਿਹੜੀ ਇਹ ਮੈਂ ਸਮਝਦਾ ਵੀ ਮੇਰਾ ਇਹਦੇ 'ਚ ਕੋਈ ਆਪਣੇ ਵੱਲੋਂ ਵਡਿਆਈ ਦੀ ਗੱਲ ਨਹੀਂ ਆਪਣੇ ਸਵਾਰਥ ਦੀ ਗੱਲ ਹੈ ਉਹ ਮੈਂ ਆਪਣੀ ਭੁੱਖ ਦੀ ਤ੍ਰਿਪਤੀ ਲਈ ਔਰ ਆਪਣੇ ਲੋਕਾਂ ਦੀ ਮੁਹੱਬਤ ਦੇ ਕਲਾ ਦੇ ਨੇੜ ਲਈ ਕੀਤੀ ਸਾਡੇ ਕੋਲ ਸਿਰਫ 2.5 ਮਿੰਟ ਰਹਿ ਗਿਆ ਮੈਨੂੰ ਪਤਾ ਕਿ ਕਵਿਤਾ ਜਿਹੜੀ ਹੈ ਕਵਿਤਾ ਨੂੰ ਪੰਜਾਬੀ ਜਗਤ ਵਿੱਚ ਵੀ ਔਰ ਸਾਡੇ ਪੰਜਾਬੀ ਕਵਿਤਾ ਔਰ ਕਿੱਸਾਕਾਰ ਔਰ ਨਾਵਲਕਾਰ ਬਹੁਤ ਘੱਟ ਲੋਕ ਨੇ ਜਿਹੜੇ ਜਿਨ੍ਹਾਂ ਨੇ ਅੱਜ ਤੱਕ ਕਵਿਤਾ ਨੇ ਉਹਨਾਂ ਨੂੰ ਕੁਛ ਦਿੱਤਾ ਜਾਂ ਨਾਵਲਾਂ 'ਚ ਉਹਨਾਂ ਨੇ ਬੇਚਾਰੇ ਨੇ ਕੁਛ ਐਸਟੈਬਲਿਸ਼ ਹੋ ਸਕੇ ਨੇ ਫਾਈਨੈਂਸ਼ਲੀ ਮੇਰੇ ਕਹਿਣ ਦਾ ਭਾਵ ਹੈ ਪਰ ਮੈਨੂੰ ਲੱਗਦਾ ਕਿ ਕਵਿਤਾ ਨੇ ਤੁਹਾਨੂੰ ਫਾਈਨੈਂਸ਼ਲੀ ਤੱਤ ਨਹੀਂ ਦਿੱਤਾ ਤੁਸੀਂ ਮੈਨੂੰ ਇੱਕ ਵਾਰੀ ਮੈਂਸ਼ਨ ਕੀਤਾ ਸੀ ਕਿ ਮੇਰਾ ਕੈਰੀਅਰ 'ਚ ਮੇਰੇ ਜ਼ਰੂਰ ਪਰ ਮੈਂ ਸਮਝਦਾ ਵੀ ਕਵਿਤਾ ਦੇ ਖਿਲਾਫ਼ ਸ਼ਿਕਾਇਤ ਲੋਕ ਬੜੀ ਕਰਦੇ ਨੇ ਮੈਂ ਉਹਨਾਂ 'ਚੋਂ ਨਹੀਂ ਮੈਂ ਸਮਝਦਾ ਵੀ ਸ਼ਿਕਾਇਤ ਕਰਨ ਦਾ ਕੋਈ ਮਤਲਬ ਨਹੀਂ ਮੈਨੂੰ ਇੱਥੇ ਆ ਕੇ ਇੱਕ ਐਸਾ ਪਾਠਕ ਮੇਰਾ ਮਿਲਿਆ ਜਿਹਨੇ ਮੈਨੂੰ ਕਿਹਾ ਮੈਂ ਤੇਰੀ ਨਜ਼ਮ ਨੂੰ ਜਾਣਦਾ ਤੈਨੂੰ ਨਹੀਂ ਜਾਣਦਾ ਪਰ ਮੈਂ ਤੇਰੀ ਇਸ ਕਰਕੇ ਜੋ ਮੈਂ ਤੇਰੇ ਲਈ ਕਰ ਸਕੂੰਗਾ ਕਰੂੰਗਾ ਕਿਉਂਕਿ ਮੈਂ ਸ਼ਾਇਰ ਗੁਰਚਰਨ ਰਾਮਪੁਰੀ ਨੂੰ ਜਾਣਦਾ ਬਿਊਟੀਫੁਲ ਅਤੇ ਉਸਨੇ ਮੈਨੂੰ ਉਹ ਨੌਕਰੀ ਦਵਾਈ ਜਿਹਦੇ ਆਸਰੇ ਮੈਂ ਅੱਜ ਰੋਟੀ ਖਾ ਰਿਹਾ ਦੇਖਿਆ ਜੀ ਸੋ ਕਵਿਤਾ ਇੰਨੀ ਭੈੜੀ ਨਹੀਂ ਰੋਟੀ ਦਿੰਦੀ ਹੈ ਅੱਛਾ ਲਾਸਟ ਮੇਰਾ ਸਵਾਲ ਇਹ ਹੈ ਕਿ ਕੈਨੇਡਾ ਵਿੱਚ ਪੰਜਾਬੀ ਦਾ ਭਵਿੱਖ ਕੀ ਹੈ ਮੈਂ ਸਮਝਦਾ ਵੀ ਪ੍ਰਦੇਸ਼ 'ਚ ਕਿਸੇ ਵੀ ਜ਼ੁਬਾਨ ਦਾ ਭਵਿੱਖ ਹੈ ਜਿਹੜਾ ਉਹਦੇ ਲੋਕਾਂ ਦੇ ਆਪਣੇ ਮੋਹ 'ਤੇ ਹੈਗਾ ਲੋਕ ਜੇ ਚੇਤਨ ਹੋ ਕੇ ਇਸ ਵੱਲ ਜਿਹੜੇ ਯਤਨ ਕਰ ਵੀ ਰਹੇ ਨੇ ਉਹ ਮੈਂ ਸਮਝਦਾ ਭਵਿੱਖ ਇੰਨਾ ਹਨੇਰਾ ਵੀ ਨਹੀਂ ਪਰ ਉਹਦੇ ਲਈ ਜੇ ਯਤਨ ਹੋਣਗੇ ਤਾਂ ਉਹ ਰੋਸ਼ਨ ਹੋਊਗਾ ਜੇ ਨਹੀਂ ਕਰਨਗੇ ਤਾਂ ਉਹ ਨਹੀਂ ਹੋਊਗਾ ਰਾਮਪ੍ਰੀਤ ਜੀ ਵਕਤ ਬਹੁਤ ਹੋ ਗਿਆ ਅਨਫੋਰਚੁਨੇਟਲੀ ਅਤੇ ਮੈਂ ਤੁਹਾਡਾ ਤਹਿ ਦਿਲ ਧੰਨਵਾਦੀ ਹਾਂ ਤੁਸੀਂ ਵਕਤ ਦੇ ਕੇ ਆਏ ਹੋ ਅਤੇ ਅੰਤ 'ਚ ਮੈਂ ਆਪਣੇ ਸਾਰੇ ਸਰੋਤਿਆਂ ਜਾਣਾ ਜਿਹੜੇ ਸਾਡੇ ਪ੍ਰੋਗਰਾਮ ਸੁਣ ਰਹੇ ਨੇ ਉਹਨਾਂ ਨੂੰ ਰਾਮਪ੍ਰੀਤ ਜੀ ਤੁਹਾਡੇ ਮੈਨੂੰ ਗਜ਼ਲ ਰਿਕਾਰਡ ਕਰਨ ਦਾ ਮੌਕਾ ਮਿਲਿਆ ਸੀ ਅਤੇ ਅਸੀਂ ਉਹਦੇ ਨਾਲ ਹੀ ਤੁਹਾਡੇ ਤੋਂ ਅੱਗੇ ਲੈਂਦੇ ਆਸ ਤੱਕ ਤੁਸੀਂ ਆਉਣ ਵਾਲੇ ਸਮੇਂ ਜਦ ਕਦੀ ਵੀ ਟੋਰਾਂਟੋ ਆਓ ਸਾਡੇ ਸਰੋਤਿਆਂ ਨਾਲ ਫਿਰ ਇੱਕ ਸ਼ਾਮ ਬਿਤਾਓ ਸ਼ੁਕਰੀਆ ਸ਼ੁਕਰੀਆ